ਆਪਾਂ ਆਇਆ ਚੇਤਕ ਪਾਰਕ ਤੇ ਹੁਣ ਕਹਿੰਦਾ ਹੌਟ ਵੀਲਸ ਕਰਨੀ ਆ ਤੇ ਹੌਟ ਵੀਲ ਕਰਨ ਲੱਗਿਆ ਤਿੰਨ ਰਾਊਂਡ 130 ਦੇ ਆ ਇਹ ਚਲਾਨ ਚ ਬੜਾ ਮਜ਼ਾ ਆਉਂਦਾ ਹੈ ਦੋਨੋਂ ਹੱਥ ਨਾਲ ਵਟੇਗਾ ਕੱਟ ਦੇਖਿਓ ਹੁਣ ਕਿਆ ਹੋਇਆ ये थोड़ी सी खराब है गाड़ी भैया hey guys, welcome back to the channel guys. किदा हो सारे हाउ करना है सारे जाने ठीक होंगे तो मैं भी बिल्कुल ठीक हाँ ज्यादा सिर सिरे उदय प्रताप नाल आपां आ गए सीगे सिर ते घूमी आने असीं ते पहला असीं गुरुद्वारा साहिब गए सी उदय प्रताप दा कल मैनूं मैसेज आया भी आपां उपर जाके आना ब्लॉग देख के उपर फिर आप जाके आए उदय प्रताप ने फिर असी पूड़ियाँ खादियाँ फिर लस्सी पीती फिर उदय प्रताप ने अज अपना घर भी दिखाया तो हूँ आप चेतक पार्क तो हूँ कहना हॉट व्हील्स करनी है तो हॉट व्हील कर लग गया तो सोचा ब्लॉग बना दिए यार इनका तो हाँ गई तो इतने आन लगे एक गल सोच लियो भी गूगल पे नहीं चलता ओनली कैश एवं थोड़ा कोई मन चाहत ना मीडियम हो मीडियम तो मीडियम है तो मीडियम भी यही आ जाएगा ड्रॉप में पैर में आप काम करना है कितनी लिया ना दो लिया अच्छा एक एंट्रेंस अच्छा एक अच्छा एक मतलब छह गेड़े होंगे ना छह गेड़े होंगे ना छह गेड़ी कितने राउंड कितने होते हैं गाइस एक पंगा पै गया मतलब की कहते हैं नाम एक राउंड तीन राउंड होंगे तो तीन राउंड ही ले आए थे दो राउंड लियाने की गलती ना तो तीन राउंड है 130 तीन राउंड 130 दिया तो उस तो बाद दो राउंड हो गए अपने 260 हम फिर करते हैं गो कार्टिंग सुबह सुबह ओहो वाई भी लग गया चेतक पार्क की बाकी होर भी घूमते वेला गो कार्टिंग कर ली हॉट व्हील्स कहते हैं गो कार्टिंग भी कहते हैं हॉट व्हील्स ना रखा वह गो कार्टिंग का चलो गाइस ये भी काम डन हो गया 30 रुपये एंट्री टिकट तो उस तो बाद 130 रुपये गो कार्टिंग भी हुई तो टोटल किन्ने हो गए 310 करते हैं गो कार्टिंग तो हाँ गाइस दो चीज़ा ध्यान रखियो एक तो कैश चलता इतने तो एक कोई भी आई डी प्रूफ आधार कार्ड या पैन कार्ड कुछ भी हो वो चलना जरूरी है बस करते हैं हम गो कार्ट थोड़े जे इंजॉय करने हैं सुबह सुबह टाइम हजे 9:30 ही हो गया चलो वो तो मेरे ख्याल करन भी लग गया उदय प्रताप जी का ये चलान च बड़ा मज़ा आंदा है मज़ा आता है हमने चलाई थी पहले भी आया था मैं हमने वो वाली चलाई थी ये वाली खराब होगी किवें लग गया उदय प्रताप ਕਿਵੇਂ ਲੱਗਿਆ ਬਹੁਤ ਵਧੀਆ ਸੀ ਹਾਂ ਹਾਂ ਥੋੜੀ ਜਿਹੀ ਸੜਕ ਤੇ ਇਹਨੇ ਮੁੜਦੇ ਆ ਨੀਚੇ ਲੱਗਦੀ ਹੈ ਚਲੋ ਹੁਣ ਆਪਾਂ ਲੈਨੇ ਆ ਅਰੇ ਉਹ ਸਰ ਇਸਕਾ ਲੋਹੇ ਵਾਲਾ ਫੇਮ ਲੱਗਦਾ ਹੈ ਨੀਚੇ ਇਹ ਚੀਜ਼ ਹਾਂ ਇਸ ਤੋਂ ਪਲਾਸਟਿਕ ਆਏਗਾ ਇਹ ਵਾਲਾ ਲੋਗਾ ਸਿੰਗਲ ਵਾਲਾ ਉਹ ਲੱਗਦਾ ਹੈ ਨਾ ਤਾਂ ਐਸਾ ਲੱਗਦਾ ਕਿ ਨੀਚੇ ਲੱਗ ਗਿਆ ਮੁੜਦੇ ਵਕਤ ਇਹ ਰੇਸ ਹੈ ਇਹ ਬ੍ਰੇਕ ਹੈ ਹਾਂ ਯੈਸ ਇਹ ਰੇਸ ਹੈ ਬ੍ਰੇਕ ਰੇਸ ਜਿੱਥੇ ਕਿ ਚਾਹੀਦੀ ਨਾ ਉੱਥੇ ਰੱਖ ਕੇ ਪੈਰ ਚੱਕਦੀ ਅੱਛਾ ਇੱਕ ਹੱਥ ਮੈਂ ਕੰਟਰੋਲ ਕਰਨਾ ਮੁਸ਼ਕਲ ਹੋ ਜਾਏਗਾ मेरी गल नहीं दोनों कट्ठे ना मैं समझ गया हिंदी आती है सर दोनों हाथ नाल वटेगा
हम चलान लगे हैं फोन हाथ से कैरी करके। कट देखे हो इतों बंद होंदा। ये थोड़ी सी खराब है गाड़ी भैया है ना? नहीं खराब नहीं है, बढ़िया चल रही है। नहीं थोड़ी जी खराब। क्या खराब है? ਉਹ ਕੀ ਕਹਿੰਦੇ ਨਾਮ ਰੇਸ ਆਪੇ ਦਿੱਤੀ ਜਾਂਦੀ ਹੈ ਤੇ ਬ੍ਰੇਕ ਥੋੜੀ ਜੀ ਘੱਟ ਕੰਟਰੋਲ ਹੈ ਹਨਾ। ਨਹੀਂ ਨਹੀਂ ਉਹ ਦੱਬਣੀ ਪੈਂਦੀ ਹੈ ਜ਼ੋਰ ਤੇ, ਇਸ ਲਈ ਉਹ ਕਿਆ ਕਹਤਾ 3 ਇੰਚ ਕੋ ਦੇਤਾ। ਹੁਣ ਲੋਕ ਕਦੀ ਕਦੀ ਕੋਈ ਕੋਈ ਬੰਦਾ ਬੋਲਤੇ ਨਾ ਸਰ ਰੇਸਿੰਗ ਕਰਨਾ ਹੈ ਸਰ, ਇਸ ਲਈ ਮੈਂ ਪਹਿਲੇ ਪੁੱਛਿਆ ਤਾ। ਚਲੋ ਠੀਕ ਹੈ ਜੀ, ਹੋ ਗਿਆ। ਹੋਰ ਥੈਂਕ ਯੂ। ਸੈਂਟਰ ਮੇ ਮੇਰੇ ਕੋ ਆਇਆ ਤਾ NCC। ਤੇ ਗਾਈਸ ਥੋੜਾ ਬਹੁਤਾ ਘੁੰਮਦੇ ਆ ਇੱਥੇ ਤੇ ਫਿਰ ਚਲਦੇ ਆ ਘਰ ਵੱਲ ਨੂੰ, ਕਿਉਂਕਿ ਗਰਮੀ ਬੜੀ ਯਾਰ। ਸਵੇਰੇ ਹਜੇ 10 ਹੀ ਵੱਜੇ ਆ ਅਤੇ ਅਸੀਂ ਆ ਗਏ ਹਾਂ ਘਰੋਂ ਵੀ ਫੋਨ ਆਉਣ ਲੱਗ ਗਿਆ, ਕਿੱਥੇ ਚਲਾ ਗਏ ਹੈ, ਆ ਜਾ ਹੁਣ ਘਰੇ। ਬਿਊਟੀਫੁਲ ਪਾਰਕ ਦਾ ਬਹੁਤ ਉੱਪਰ ਨੀਚਾ, ਟੈਂਕੀ ਵੀ ਹੈਗੇ ਆ, ਬੜਾ ਕੁਛ ਹੈ ਇੱਥੇ ਸਪੈਸ਼ਲ ਫੌਜੀਆਂ ਵਾਸਤੇ ਆ। ਨਹੀਂ ਸਿਵਲੀਅਨਸ ਵਾਸਤੇ ਵੀ ਆਪਾਂ ਨੂੰ ਮਹਿੰਗਾ ਪੈਂਦਾ ਪਰ ਫੌਜੀਆਂ ਨਾਲ, ਅਗਰ ਤੁਸੀਂ ਫੌਜੀ ਨਾਲ ਹੋ ਜਾਣਾ ਸਸਤਾ ਪਏਗਾ। ਖਤਰਾ ਖੁਤਰਾ ਤਾਂ ਕੋਈ ਨੀ, ਟਾਇਰ ਟੂਰ ਲੱਗਿਆ ਹੋਇਆ ਬਚਾ ਲੂਗਾ, ਜ਼ਿਪ ਲਾਈਨਿੰਗ ਵੀ ਹੈ ਪਰ ਬੇਇੱਜ਼ਤੀ ਬਹੁਤ ਹੋਊਗੀ, ਇਹ 70 ਦੀ ਹਾਂ ਕਰ ਸਕਦੇ ਹਾਂ ਬਸ, ਪਰ ਬਹੁਤ ਬਾਲੀ ਛੋਟੀ ਹੈ ਯਾਰ ਫਿਰ ਵੀ ਇੱਥੇ ਇੱਕ ਝਾੜੂ ਜਾਨਵਰ ਵੀ ਹੁੰਦਾ ਇਹਨਾਂ ਨਾਲ। ਓਏ ਕਿਉਂ ਕਹਿੰਦੇ ਸਵੇਰੇ ਸਵੇਰੇ ਤੰਗ ਕੀਤਾ, ਸਾਡਾ ਬ੍ਰੇਕਫਾਸਟ ਦਾ ਟਾਈਮ ਹੈ। ਆਹ ਦੇਖ ਨਿਕਲ ਮਿੱਟੀ ਚੋਂ ਛੋਟੇ ਆ ਗਈ ਗਿਨੀ ਪਿਗ ਆ, ਖਾ ਕੀ ਰਿਹਾ ਮੈਨੂੰ ਕੀ ਪਤਾ ਕੀ ਕਰ ਰਿਹਾ, ਅੰਬ ਹੈ ਪਤਾ ਨਹੀਂ ਯਾਰ, ਬਟ ਇਹ ਗਿਨੀ ਪਿਗ ਹੈ, ਇਹਨਾਂ ਦੇ ਐਕਸਪੈਰੀਮੈਂਟ ਹੋਣਾ ਹੈ। ਉਹ ਦੇਖ ਉਹ ਸੀਗਾ ਜਿਹੜਾ ਮੈਂ ਤੈਨੂੰ ਕਹਿੰਦਾ ਇੱਥੇ ਗੇਮਾਂ ਖੇਡੀ ਰਿਹਾ। ਰੱਸੀ ਖਿੱਚਣਾ ਆਉਂਦੇ ਤੇ ਚੱਲਣਾ ਆਪਣੇ ਵਾਸਤੇ ਥੋੜੀ ਹੈ, ਚਿਲਡਰਨ ਵਾਸਤੇ ਮਿਨੀ ਆਪਸ਼ਨਸ 15 ਸਾਲ ਤੱਕ ਨਾ, ਨਹੀਂ ਆਪਣੇ ਵਾਸਤੇ ਹੈ ਨਹੀਂ ਗੱਲ ਆਪਣਾ ਨਹੀਂ, ਬਟ ਇਹ ਬੇਸਿਕਲੀ ਮੈਂ ਤੁਹਾਨੂੰ ਦੱਸਦਾ ਆਹ ਸਟੈਂਡਿੰਗ ਬੀਮ ਸਟ੍ਰੇਟ ਬੀਮ, ਇਹ ਤੋਂ ਅੱਗੇ ਤੁਸੀਂ ਇਹ ਤੋਂ ਚੜ੍ਹੇ ਡੈਸਕ ਤੇ ਜੰਪਿੰਗ ਜਾ ਉੱਤੇ ਜਾ ਕੇ ਉੱਤੇ ਜੰਪ ਮਾਰ ਦੇਣਾ, ਉਹਦੇ ਬਾਅਦ ਉਹ ਰਸਤਾ ਉੱਤੇ ਚੜ੍ਹ ਕੇ ਹੱਥ ਲਾਉਣਾ, ਆਹੋ ਕਿਆ ਹੱਥ ਨਹੀਂ ਲਾਉਣਾ ਟੱਪਣਾ, ਇਹਨਾਂ ਨੇ ਕੀ ਕੀਤਾ ਸਿਸਟਮ ਠੀਕ ਹੈ, ਪੈਰਾਂ ਦੇ ਉੱਤੋਂ ਦੀ ਵਿੱਚ ਦੀ ਪੈਰ ਰੱਖਣੇ ਹੁੰਦੇ, ਪਤਾ ਨਹੀਂ ਉੱਤੋਂ ਦੀ ਜਾਣਾ ਹੋਇਆ ਸਿਸਟਮ, ਪਤਾ ਨਹੀਂ ਆਇਆ ਅੱਗੇ ਕਿੱਥੇ ਚੱਲਾ, ਅੱਗੇ ਬੰਦ ਆ ਉਹ ਉੱਧਰ ਨੂੰ ਚੱਲ ਜੂਗਾ, ਬੰਦ ਹੈ ਰਾਹ ਅੱਗੋਂ ਆ ਤਾਂ ਦੇਖਿਆ ਪੂਰਾ ਮੈਂ ਡਿਸਕ ਸਵਿੰਗ ਇੱਥੇ ਸਵਿੰਗ ਮਾਰਿਆ ਫਿਰ ਅੱਗੇ ਚਲੇ ਗਈ। ਇਹ ਚਿਲਡਰਨ ਵਾਸਤੇ ਹੈਗਾ ਜੀ, ਬੱਚਿਆਂ ਦੇ ਖੇਡਣ ਵਾਸਤੇ 15 ਵਾਸਤੇ ਏਜ 15 ਰੂਲ, ਉਹਦੇ ਉੱਤੇ ਚੜ੍ਹਿਆ ਦੇਖੀ ਦੇਖੀ ਬੱਚਿਆਂ ਵਾਸਤੇ ਚੜ੍ਹੇ ਉੱਥੋਂ ਨੈੱਟ ਤੋਂ ਕਰਕੇ ਰੋਲ ਕਰਕੇ ਉਹ ਟਨਲ ਦੇ ਵਿੱਚੋਂ ਦੀ ਕਰਾਲ ਕਰਕੇ ਕਰਾਲ ਕੇ ਉਹ ਉੱਥੋਂ ਦੀ ਉਹ ਕੱਢ ਕੇ ਇਹ ਜਵਾਕਾਂ ਵਾਸਤੇ ਬਣਾਇਆ ਹੋਇਆ
ਮੜਾ ਵਧੀਆ ਚੀਜ਼ ਆ ਬਾਕੀ ਗਰਮੀ ਬੜੀ ਹੋ ਗਈ ਯਾਰ ਬਸ ਚਲਦੇ ਆਂ ਯਾਰ ਬਾਹਰ ਨਹੀਂ ਆਪਾਂ ਗੇੜਾ ਦੇਖੋ ਤਾਂ ਨਹੀਂ ਨਿਕਲਦਾ ਹਾਂ ਗੇੜਾ ਦੇਖ ਕੇ ਬਾਹਰ ਚਲਦੇ ਆਂ ਬਾਹਰ ਐਕਟੀਵਿਟੀਜ਼ ਦੇਖੋ ਚਲਦੇ ਆਂ ਘਰ ਹਾਂ ਜੀ ਗਾਇਸ ਤੇ ਸ਼ਾਮਾਂ ਪੈ ਚੁੱਕੀਆਂ ਆਂ ਤੇ ਆ ਕੇ ਯਾਰ ਬਸ ਉੱਤੇ ਰਹੇ ਤੇ ਹੁਣ ਨਹਾ ਧੋ ਕੇ ਜਿਮ ਚੱਲੇ ਆਂ ਤੇ ਅੱਜ ਆਪਾਂ ਬਾਈਸੈਪ ਲੈਣਾ ਬਾਈਸੈਪ ਤੇ ਟ੍ਰਾਈਸੈਪ ਤੇ ਜਾਣ ਤੋਂ ਪਹਿਲਾਂ ਇੱਕ ਕੇਲਾ ਖਾ ਰਹੇ ਹਾਂ ਚੱਲਦੇ ਹਾਂ ਜਿਮ ਵੱਲ ਆਇਓ ਤੁਹਾਨੂੰ ਜਿਮ ਲਵਾਉਂਦੇ ਹਾਂ ਥੋੜ੍ਹੀ ਜਿਹੀ ਹਾਂ ਜੀ ਗਾਈਸ ਤੇ ਜਿਮ ਪਹੁੰਚ ਚੁੱਕੇ ਹੋਏ ਹਾਂ ਤੇ ਆਪਾਂ ਸਾਈਕਲਿੰਗ ਕਰ ਰਹੇ ਹਾਂ ਪਹਿਲਾਂ ਪਹਿਲਾਂ ਬੋਡੀ ਥੋੜ੍ਹੀ ਖੋਲ੍ਹਣ ਵਾਸਤੇ ਜਿਵੇਂ ਪਹਿਲਾਂ ਪਹਿਲਾਂ ਥੋੜ੍ਹੀਆਂ ਐਕਸਰਸਾਈਜ਼ਾਂ ਕਰਦੇ ਹੁੰਦੇ ਹਾਂ ਜਿਹੜੀਆਂ ਆਪਾਂ ਪੁਸ਼ਅਪ ਅਤੇ ਸਾਈਕਲਿੰਗ ਅਤੇ ਉਸ ਤੋਂ ਬਾਅਦ ਆਪਾਂ ਬਾਈਸੈਪ ਦੇ ਆ 7.5 ਕਿਲੋ ਦੇ ਪਾਏ ਹੋਏ ਆ 7.5 ਕਿਲੋ ਉੱਧਰ ਸਾਡੇ ਕੋਲ ਉੱਧਰ ਕਿੰਨਾ ਹੋ ਗਿਆ ਇਹ 14 ਕਿਲੋ ਨਹੀਂ ਹਾਂ ਨਹੀਂ 17 ਕਿਲੋ ਕਿੰਨਾ ਹੋ ਗਿਆ ਯਾਰ 15 ਕਿਲੋ ਹੋ ਗਿਆ ਅਤੇ ਬਾਕੀ ਰੋਡ ਦਾ ਵੇਟ ਹੋਊਗਾ ਅਤੇ ਆਪਾਂ ਬਾਈਸੈਪ ਲਾ ਰਹੇ ਹਾਂ ਅਤੇ 3 ਸੈੱਟ ਲਾਏ ਸੀ ਦੂਜਾ ਸੈੱਟ ਸੀ ਅਤੇ ਮੈਂ ਸੋਚਿਆ ਵੀਡੀਓ ਬਣਾ ਲਈ ਹੈ ਥੋੜ੍ਹੀ ਜੀ ਕਿਉਂਕਿ ਜਿਮ ਦਾ ਵੀ ਮੈਂ ਕਿਹਾ ਥੋੜ੍ਹਾ ਵਲੋਗ ਬਣਾ ਦੇ ਬਾਕੀ ਕਰਾਊਡ ਬਹੁਤ ਜ਼ਿਆਦਾ ਹੁੰਦਾ ਯਾਰ ਜਿਮ 'ਚ ਅਤੇ ਵਲੋਗ ਇੰਨਾ ਬਣਾਇਆ ਨਹੀਂ ਜਾਂਦਾ ਅਤੇ ਇਸ ਤੋਂ ਬਾਅਦ ਹੀ ਬਸ ਆਪਾਂ ਇੱਕ ਟ੍ਰਾਈਸੈਪ ਦੀ ਐਕਸਰਸਾਈਜ਼ ਲਾਈ ਮਤਲਬ ਹੋਰ ਲਾਏ ਤਾਂ ਸੀਗੇ ਸੈੱਟ ਬਸ ਆਪਾਂ ਦਿਖਾਇਆ ਨਹੀਂ ਵਲੋਗ 'ਚ ਇਹ ਆਪਾਂ ਟ੍ਰਾਈਸੈਪ ਦਾ ਸੈੱਟ ਲਾ ਰਹੇ ਹਾਂ ਅਤੇ ਹੁਣ ਯਾਰ ਕੋਈ ਗਿਆਨ ਨਾ ਦੇਣ ਲੱਗ ਜਾਇਓ ਬਸ ਜਿੱਦਾਂ ਦੀ ਜਿਮ ਆਉਂਦੀ ਹੈ ਨਾ ਐਂ ਦੱਸਿਓ ਵੀ ਤੁਸੀਂ ਆਹ ਪੁੱਠੀ ਸਿੱਧੀ ਜਿਮ ਲਾਈ ਜਾਂਦੇ ਹੋ ਬਸ ਜਿਮ ਲਾ ਕੇ ਗਾਈਸ ਆਪਾਂ ਆਏ ਹਾਂ ਅੰਡੇ ਖਾਣ ਦੇ ਅੰਡੇ ਖਾਂਦੇ ਹਾਂ ਫਿਰ ਇੱਧਰੋਂ ਗੇੜੀ ਮਾਰ ਕੇ ਘਰੇ ਮੋਟੇ ਦੱਸ ਅੰਡੇ ਠੀਕ ਹੈ ਇੰਸਟਾਗ੍ਰਾਮ ਫੋਲੋ ਕਰਵਾਉਣੇ ਬੜਾ ਇੰਸਟਾਗ੍ਰਾਮ ਕਰ ਲਿਓ ਮੋਟ ਦਾ ਫੋਲੋ ਵਧੀਆ ਵਧੀਆ ਵੀਡੀਓ ਹੈ ਹੈ ਇੱਕ ਇੱਕ ਦੀ ਵੀਡੀਓ ਦਿਖਾਉਂਦੇ ਅਮਿਤ ਅੰਡੇ ਵਾਲੇ ਮੈਂ ਚੌਥੇ ਬਣਾਉਂਦਾ ਆਮਲੇਟ ਮੋਟਾ ਬਹੁਤ ਵਧੀਆ ਬੰਦਾ ਯਾਰ ਸਾਨੂੰ 70 ਰੁਪਏ 10 ਅੰਡੇ ਦੇ ਦਿੰਦਾ ਬਿਲਕੁਲ ਭੇਜ ਦੇਣਾ ਪੈਂਦਾ ਵੀਰੇ 12 ਵੀ ਦੇ ਦੂਗਾ ਕੋਈ ਮੈਂ ਕਿਹਾ 20 ਵੀ ਦੇ ਦੂਗਾ